ओके या लेट्स चेक इट आउट 1 2 3 माइक ओके कैंट है सारा कुछ एनी हाउ बाकी गलां ते मिट्टी पाओ। अज की जी वीडियो हैगी है, बहुत ही इंटरेस्टिंग होने वाली है बिकॉज आज की वीडियो में हम देखेंगे कुछ ऐसे कलाकार जो इंडिया और पाकिस्तान से ताल्लुकात रखते हैं लेकिन उनकी जो मदर टंग है वो है पंजाबी पंजाबी एंड वो बॉलीवुड में काम करते हैं और कई कर चुके हैं, कई कर रहे हैं, कई करके नाम कमा के रिटायर हो चुके हैं लेकिन कई अभी तक भी काम कर रहे हैं। मेरी हिंदी के लिए एक लाइक हो जाए क्योंकि बहुत सारे लोग कहते हैं कि भाई आप हिंदी में बात किया करो क्योंकि हिंदी काफ़ी लोगों को समझ आ जाती है। इसीलिए आज की वीडियो है जो वो हिंदी में होने वाली है। बॉलीवुड एक्टर्स जो इंडिया में बॉलीवुड में जो काम करते हैं मतलब कि जो पाकिस्तानी पंजाबी और इंडियन पंजाबी हैं उनके बारे में आज वीडियो देखेंगे और इस वीडियो को लाइक कर देना, चैनल सब्सक्राइब कर देना। मेरा एक ही सवाल होता है जो कोई कहता है कि मैं एक्टर बनना। आह वाह। माय क्वेश्चन इज डू यू वांट टू बी एन एक्टर और डू यू वांट टू बी अ स्टार। गल भी चंगी कही है ते पर पंजाबी घैंट है जदे गांदी। दैट पिक्चर दी शूटिंग करके आया पटियाले। पिक्चर दा नाम है सन ऑफ सरदार। अच्छा ये मतलब जदों भी सारे जने अपने फिल्मां दी प्रमोशन करन आउंदे आ पंजाब विच तां उदों फिर ओह पंजाबी बोलते हैं। वेरी इंटरेस्टिंग फिल्म। नहीं जी अजे तक तो सब कुछ किया है, कॉमेडी भी की है तो थ्रिलर्स, बट आई मीन रोल आते रहते हैं एंड इंटरेस्टिंग रोल्स आते हैं एंड इट्स ऑलवेज नाइस टू कीप वर्किंग ऑन इट। प्रोजेक्ट जरा फंस गया सी। ओह ये तो अपने पंजाबी है। हां हैगा हम किदा करिए जट बंदे। सनी देओल पंजाबी ने ते पर इस टाइम जो इंडिया दे विच जो इंडियन पंजाब दे विच जेडे हालात हुए आ मैनू लगे मैनू गल कर लेनी चाहिए है क्योंकि सारियां नू इन आपां शुरू तो देखते हैं कि धर्मिंदर भाजी पंजाब दे पुत्तर, सनी देओल पंजाब दे पुत्तर, पर हुण जदों किसानां ते जिहड़ा शायद पाकिस्तान दे लोकां नू शायद पता होवे जिन्हां ने खबरां सुनियां कि इंडिया विच जिहड़ा एक किसानां लई एक बिल पास होया सी उहदे खिलाफ इन्हां ने मतलब कुछ नहीं किया सगों इन्हां ने उहदे हक विच वोट पाई। सो बहुत सारे पंजाबी है, बहुत सारे की सारे पंजाबी जिन्ने भी पंजाबी भरा अपने जट आ सारे ते उह सारे जणे खफा है सनी देओल तों, इन्हां नाल नाराज़ ने क्योंकि ये गुरदासपुर दे एमपी भी है ते पर ये इत्थे आए नहीं है ना, ये बॉम्बे रहे। इस मुद्दे ते भी ये खुल के बोले नहीं। सारे जने इन्हां तों नाराज़ है यार, बट इन्हां नूं आउणा चाहीदा सीगा मेरे अकॉर्डिंग तां। एनीवेज एक डिफरेंट टॉपिक है पर मैनूं लगे मैं गल कर लवां। पंजाबी पूरी घंट इन्हां दी ना क्योंकि पंजाबी है दैट्स व्हाई पिक्चर कर ली। फिर उस तो बाद ऑब्वियसली एनी फिल्म मेरे असाइनमेंट सी एज एन एक्टर ते डायरेक्शन लिए बहुत टाइम देना पड़ता तो ऑब्वियसली फिर मैं आगे नहीं किया। क्या बात है भाई, मैं तुम्हें एक गल दस्सदा, जदों गायल फिल्म आई सी ना थोड़ी मतलब जिड्डा थोड़ा हाथ है उह यह है कि जी स्पोर्ट्स दे विच जिन्ना आ सकदे हो आओ। निकलो पर जो बाहर जाने जरूरी काम ली अपने को सब्जी भाजी लैन ली दुध लैन ली हमेशा मास्क लो, जरूरी नहीं है कि मास्क नहीं। पंजाबी देखो इन्हां दी सारिआं दी जिहड़े पंजाबी है उन्हां दी पंजाबी वधिया। मैं बस दौड़दा पिआ आपां कदी अपने आप नूं क्वेश्चन नहीं करते कि एक मिनट लई थम के ना कि यार ये तू यही करना जिंदगी यही खुशी दिंदा पिया तेनू तो वो आई थिंक अज स्पेशली अजकल दे दौर च ना वो इन्नी रफ्तार नाल चलदी पई है कि सानू साडे कोल एक भी मोमेंट नहीं है वो सोचण लई कि यार ये भी पंजाबी ने पंजाबी बड़ी फ्लुएंट है यार इन्हां दी, कोई आई नहीं लग। ओ वाह एक्टर बनना है तो मैंने मैं किसी गल सुनी नहीं और मेरे को पैसे नहीं सी आगे 30 रुपए में लिटरली 30 रुपए लेके मैं फ्रेंड से मेल गड्डी फड़ी। चाहे कलाकार होवे कोई पुराना ओल्ड जो लीजेंड है चाहे होवे कोई नवा लगभग मैनूं लगदा बॉलीवुड दे विच 50% तो भी उपर जिहड़े कलाकार आ उह सारे पंजाबी है। ठीक है कई जने पुराने आ जिहड़े बॉम्बे गए होए आ बट कई जने नवे हुण जा रहे आ ते काफ़ी सारे यंगस्टर्स भी है जिहड़े अज पंजाबी क्योंकि पंजाबी बहुत जने बॉलीवुड विच गए आ यार, तुसीं जेकर सर्च करो तो तुहानूं पता लगना। मैं
ਉਸ ਤੋਂ ਬਾਅਦ ਇਹ ਹੈਗਾ ਕਿ ਇਹ ਅੰਨੇ ਬੱਚਿਆਂ ਦੀ ਤਾਲੀਮ ਵਾਸਤੇ ਉਹਨਾਂ ਦੀ ਦਿਲਚਸਪੀ ਵਾਸਤੇ ਅੰਨੇ ਸਟੂਡੈਂਟ ਜਿਹੜੇ ਹੈਗੇ ਲਾਅ ਦੇ ਲਿਟਰੇਚਰ ਹਿਸਟਰੀ ਹਾਇਰ ਸਟੱਡੀਜ਼ ਕਰ ਰਹੇ ਨੇ ਪੀ ਐਚ ਡੀਜ਼ ਕਰ ਰਹੇ ਨੇ ਉਹਨਾਂ ਦੇ ਵਾਸਤੇ ਅਸੀਂ ਇਹ ਰਿਕਾਰਡਿੰਗ ਬੁੱਕਸ ਦਾ ਪ੍ਰੋਜੈਕਟ ਤੁਸੀਂ ਉਹਨੇ ਫਰਮਾਇਆ ਕਿ ਜਦੋਂ ਤੁਸੀਂ ਉਹ ਪਿਕਚਰ ਦੇਖੀ ਹੈ ਉਦੋਂ ਬੜੇ ਛੋਟੇ ਜਿਹੇ ਉਸ ਪਿਕਚਰ ਦੀ ਜਿਹੜੀ ਹੀਰੋਇਨ ਸੀ ਉਹ ਵੀ ਬੜੀ ਉਦੋਂ ਛੋਟੀ ਸੀ ਉਹਦਾ ਨਾਮ ਹੈ ਨੂਰ ਜਹਾਂ ਮੱਥਾ ਟੇਕਣ ਤੋਂ ਪਹਿਲੇ ਕੋਈ ਕੰਮ ਨਹੀਂ ਕਰਨਾ ਚਾਹੀਦਾ ਮੈਂ ਹਲੇ ਆਪਣੇ ਹਲਕੇ ਚ ਗਿਆ ਨਹੀਂ ਹੁਣ ਇੱਥੋਂ ਮੈਂ ਜਾਵਾਂਗਾ ਆਪਣੇ ਹਲਕੇ ਚ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇੱਕ ਵਾਰੀ ਫਿਰ ਗੁਰਦਾਸਪੁਰ ਦੀ ਜਨਤਾ ਮੈਨੂੰ ਇਹ ਵੀ ਪੋਲਿਟਿਕਸ ਵਿੱਚ ਆ ਚੁੱਕਿਆ ਵਿਨੋਦ ਖੰਨਾ ਜੀ ਵੀ ਸਟਾਰ ਬਣ ਜਾਂਦੇ ਨੇ ਕੁਝ ਸਾਡੇ ਜਿਹੇ ਆ ਮੇਰੇ ਫੇਵਰਿਟ ਆ ਯਾਰ ਇਹਨਾਂ ਦੀ ਐਕਟਿੰਗ ਇੰਨੀ ਜ਼ਬਰਦਸਤ ਹੁੰਦੀ ਹੈ ਨਾ ਅਮੀਰਾਂ ਦੇ ਦੀਵੇ ਜਲਦੇ ਨੇ ਸਦਾ ਫਕੀਰਾਂ ਦੇ ਐਸੀ ਕਰਮ ਨਵਾਜ਼ੀ ਮੇਰੇ ਪੀਰਾਂ ਦੀ ਹੱਥ ਦੀ ਲਕੀਰਾਂ ਬਦਲ ਦਿੰਦੇ ਸਹੀ ਹੈ ਕਾਫੀ ਸਾਰੇ ਜਿਹੜੇ ਐਕਟਰਸ ਹੈ ਇਹਨਾਂ ਦੀ ਜਿਹੜੀ ਪੰਜਾਬੀ ਬੜੀ ਜ਼ਬਰਦਸਤ ਹੈ ਇਹਨਾਂ ਨੇ ਆਇਣੀ ਹੈ ਕਿ ਕੋਈ ਧੱਕੇ ਨਾਲ ਬੋਲ ਰਹੇ ਹੈ ਜਾਂ ਕਿੱਦਾਂ ਵੀ ਹੈ ਨਾ ਪਰ ਕੁਝ ਜਿਹੜੇ ਐਕਟਰਸ ਹੈਗੇ ਆ ਉਹ ਆਲਰੇਡੀ ਪੰਜਾਬੀ ਹੈ ਤਾਂ ਉਹਨਾਂ ਨੂੰ ਪੰਜਾਬੀ ਤਾਂ ਆਉਂਦੀ ਹੋਈ ਆ ਉਹਨਾਂ ਨੂੰ ਆਏ ਨਹੀਂ ਕਿ ਪੰਜਾਬੀ ਨਹੀਂ ਆਉਂਦੀ ਹੈ ਦੇਖਦੇ ਹਾਂ ਚਲੋ ਇੱਕ ਦੋ ਹੋਰ ਸਿਆਸਤ ਨੂੰ ਲਿਆ ਅੱਛਾ ਔਰ ਜਿਸ ਤੱਕ ਸਵਾਲ ਹੈ ਕਿ ਮੈਂ ਐਕਟਰ ਦੀ ਨਜ਼ਰ ਨਾਲ ਸੁਨੀਲ ਗਰੋਵਰ ਤੁਹਾਨੂੰ ਪਤਾ ਗੁੱਥੀ ਆ ਜੋ ਕਪਿਲ ਸ਼ਰਮਾ ਦੇ ਸ਼ੋਅ ਤੋਂ ਹਿੱਟ ਹੋਏ ਹਨਾ ਤੇ ਉਸ ਤੋਂ ਬਾਅਦ ਚਲੋ ਇਹਨਾਂ ਦੇ ਵੱਖਰੇ ਸ਼ੋਅਜ਼ ਆਉਣ ਲੱਗ ਗਏ ਐਂਡ ਜਿੰਨੇ ਵੀ ਆਪਾਂ ਅੱਜ ਕਲਾਕਾਰ ਦੇਖੇ ਆ ਜਿੰਨੇ ਵੀ ਆਰਟਿਸਟ ਦੇਖੇ ਆ ਸਾਰੇ ਜਾਣੇ ਪੰਜਾਬੀ ਬੋਲ ਰਹੇ ਸੀ ਵੀਡੀਓਜ਼ ਦੇ ਵਿੱਚ ਐਂਡ ਉਹਨਾਂ ਵਿੱਚੋਂ ਕੁਝ ਕਲਾਕਾਰ ਆ ਜਿਹੜੇ ਉਹ ਆਲਰੇਡੀ ਪੰਜਾਬੀ ਹੈ ਤਾਂ ਉਹ ਪੰਜਾਬੀ ਇੰਨੇ ਆਸਾਨੀ ਨਾਲ ਅਤੇ ਵਧੀਆ ਢੰਗ ਨਾਲ ਬੋਲ ਰਹੇ ਆ ਅਤੇ ਆਪਾਂ ਨੂੰ ਇਸ ਚੀਜ਼ ਦਾ ਮਾਣ ਹੁੰਦਾ ਯਾਰ ਜੋ ਦੇਖ ਕੇ ਕਿ ਮੈਂ ਫਿਰ ਪੰਜਾਬੀ 'ਚ ਗੱਲ ਕਰਨ ਲੱਗ ਗਿਆ ਵੈਸੇ ਮਾਣ ਹੁੰਦਾ ਕਿ ਚਲੋ ਪੰਜਾਬੀ ਆ ਜਿਹੜੇ ਬੰਦੇ ਉਹ ਬੋਲੀਵੁੱਡ ਦੇ ਵਿੱਚ ਜਾ ਕੇ ਨਾਮ ਕਮਾ ਰਹੇ ਆ ਠੀਕ ਹੈ ਐਂਡ ਸਿਰਫ ਬੋਲੀਵੁੱਡ ਨਹੀਂ ਕਈ ਹਾਲੀਵੁੱਡ ਲੈਵਲ ਤੱਕ ਵੀ ਪਹੁੰਚੇ ਹੋਏ ਆ ਕਾਫੀ ਸਾਰੇ ਇੱਦਾਂ ਦੇ ਨਾਮ ਹੈਗੇ ਆ ਐਂਡ ਆਪਣਾ ਸਰਤਾਜ ਸਤਿੰਦਰ ਸਰਤਾਜ ਨੇ ਤਾਂ ਪਹਿਲੀ ਫਿਲਮ ਹੀ ਹਾਲੀਵੁੱਡ ਕੀਤੀ ਸੀ ਬਲੈਕ ਪ੍ਰਿੰਸ ਦਾ ਬਲੈਕ ਪ੍ਰਿੰਸ ਐਂਡ ਇੱਦਾਂ ਦੇ ਹੋਰ ਵੀ ਕਈ ਨਾਮ ਆ ਅਤੇ ਜੇਕਰ ਤੁਸੀਂ ਗੱਲ ਕਰੋ ਬੋਲੀਵੁੱਡ ਦੀ ਬੋਲੀਵੁੱਡ ਦੇ ਵਿੱਚ ਅਨੁਪਮ ਖੈਰ ਹੋ ਗਏ ਅਮਰੀਸ਼ ਪੁਰੀ ਜੀ ਹੋ ਗਏ ਹੈ ਨਾ ਅਤੇ ਆਹ ਆਪਣੇ ਅਮਰੀਸ਼ ਪੁਰੀ ਦੇ ਭਰਾ ਹੀ ਹੋ ਗਏ ਜਿਹੜੇ ਓਮ ਪੁਰੀ ਸੋ ਕਾਫੀ ਸਾਰੇ ਇੱਦਾਂ ਦੇ ਪੁਰਾਣੇ ਕਲਾਕਾਰ ਵੀ ਆ ਜਿਹੜੇ ਪੰਜਾਬੀ ਹੈ ਅਤੇ ਇਹਨਾਂ ਦੀ ਪੰਜਾਬੀ ਬੜੀ ਅੱਛੀ ਹੁੰਦੀ ਹੈ ਬਾਕੀ ਮੈਨੂੰ ਅੱਛਾ ਲੱਗਾ ਵੀਡੀਓ ਨੂੰ ਦੇਖ ਕੇ ਤੁਹਾਨੂੰ ਕਿੱਦਾਂ ਲੱਗਾ ਮੈਨੂੰ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮੇਰੇ ਖਿਆਲ ਸੁਨੀਲ ਗਰੋਵਰ ਵੀ ਪੰਜਾਬੀ ਨੇ ਗਰੋਵਰ ਸ਼ਾਇਦ ਪੰਜਾਬੀ ਹੁੰਦੇ ਆ ਵਿਨੋਦ ਖੰਨਾ ਵੀ ਪੰਜਾਬੀ ਆ ਗਏ ਅਕਸ਼ੈ ਕੁਮਾਰ ਵੀ ਪੰਜਾਬੀ ਅਜੇ ਦੇਵਗਨ ਆਈ ਡੋਂਟ ਨੋ ਪੰਜਾਬੀ ਦੇਵਗਨ ਪੰਜਾਬੀ ਹੁੰਦੇ ਆ ਜਾਂ ਨਹੀਂ ਆਈ ਡੋਂਟ ਨੋ ਬਟ ਹੋਰ ਜਿਹੜੇ ਆਪਾਂ ਕਾਫੀ ਸਾਰੇ ਦੇਖ ਰਹੇ ਹਾਂ ਲਗਾਤਾਰ ਪੰਜਾਬੀ ਹੈ ਅਤੇ ਜੇ ਨਹੀਂ ਵੀ ਪੰਜਾਬੀ ਹੁੰਦੇ ਉਹ ਪੰਜਾਬੀ ਸਿੱਖ ਲੈਂਦੇ ਕਿਉਂਕਿ ਪੰਜਾਬੀ ਇੱਕ ਲੈਂਗੁਏਜ ਹੀ ਇੰਨੀ ਪਿਆਰੀ ਜਿਹੀ ਬੋਲੀ ਹੈ ਪਿਆਰੀ ਜਿਹੀ ਮਿੱਠੀ ਜਿਹੀ ਬੋਲੀ ਹੈ ਕਈ ਲੋਕ ਪਸੰਦ ਕਰਦੇ ਆ ਬੋਲਣਾ ਐਂਡ ਇੱਕ ਗੱਲ ਹੋਰ ਆ ਕਿ ਜਿਹੜੇ ਬਾਹਰਲੇ ਲੋਕ ਆ ਉਹ ਤਾਂ ਪੰਜਾਬੀ ਬੋਲਣ ਨੂੰ ਉਹਨਾਂ ਨੂੰ ਸ਼ੌਂਕ ਹੁੰਦਾ ਕਿ ਅਸੀਂ ਪੰਜਾਬੀ ਬੋਲੀਏ ਪਰ ਜਿਹੜੇ ਪੰਜਾਬੀ ਬੋਲਦੇ ਆ ਉਹਨਾਂ ਨੂੰ ਸ਼ਰਮ ਮਹਿਸੂਸ ਹੁੰਦੀ ਆ ਪੰਜਾਬੀ 'ਚ ਗੱਲ ਕਰਨ ਨਾਲ ਲੱਗਿਆਂ ਅਤੇ ਆਈ ਡੋਂਟ ਨੋ ਕਿ ਇੱਦਾਂ ਕਿਉਂ ਹੁੰਦਾ ਅੱਜ ਕੱਲ੍ਹ ਦੀਆਂ ਮਾਵਾਂ ਵੀ ਬੱਚਿਆਂ ਨੂੰ ਹਿੰਦੀ ਵਿੱਚ ਗੱਲ ਕਰਨਗੀਆਂ ਬੇਟਾ ਖਾਣਾ ਖਾ ਲਓ ਯੇ ਕਰ ਲਓ ਵੋ ਕਰ ਲਓ ਯਾਰ ਪੰਜਾਬੀ 'ਚ ਵੀ ਤਾਂ ਕਹਿ ਸਕਦੇ ਹਾਂ ਤੁਸੀਂ ਵੀ ਬੇਟਾ ਪੁੱਤ ਪੰਜਾਬੀ 'ਚ ਹੈ ਨਾ ਵੀ ਰੋਟੀ ਖਾ ਲਾ ਜਾਂ ਜੋ ਵੀ ਹੈ ਪਤਾ ਨਹੀਂ ਕਿਉਂ ਇੱਦਾਂ ਕਰਦੇ ਅਤੇ ਸਕੂਲਾਂ ਵਿੱਚ ਵੀ ਇਹ ਚੰਗੀ ਬਿਮਾਰੀ ਪਈ ਹੈ ਕਿ ਹਿੰਦੀ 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 ਜਾਂ ਫਿਰ ਆਪਣਾ ਇੰਗਲਿਸ਼ ਠੀਕ ਹੈ ਬਾਕੀ ਲੈਂਗੁਏਜ ਵੀ ਸਿੱਖਣੀਆਂ ਜ਼ਰੂਰੀ ਹੈ ਜਿੰਨੀਆਂ ਵੱਧ ਤੋਂ ਵੱਧ ਸਿੱਖ ਸਕਦੇ ਹਾਂ ਸਿੱਖੋ ਠੀਕ ਹੈ ਬਹੁਤ ਸਾਰੇ ਆਪਣੇ ਵੱਡੇ ਵੱਡੇ ਲੀਜੈਂਡ ਹੋਏ ਆ ਜਿਨ੍ਹਾਂ ਨੇ ਬਹੁਤ ਸਾਰੀਆਂ ਬੋਲੀਆਂ ਸਿੱਖੀਆਂ ਬਟ ਤੁਹਾਡੀ ਜਿਹੜੀ ਮਦਰ ਟੰਗ ਆ ਠੀਕ ਹੈ ਉਹਨੂੰ ਤੁਸੀਂ ਭੁੱਲ ਨਹੀਂ ਸਕਦੇ ਸੋ ਉਹ ਬੜੀ ਬਦਨਾਮੀ ਦੀ ਗੱਲ ਹੁੰਦੀ ਹੈ ਅਤੇ ਬੜੀ ਸ਼ਰਮ ਵਾਲੀ ਗੱਲ ਆ ਉਹਨਾਂ ਵਾਸਤੇ ਜਿਹੜੇ ਲੋਕ ਇੱਦਾਂ ਕਰਦੇ ਆ ਸੋ ਪੰਜਾਬੀ ਨੂੰ ਆਪਣੇ ਪਹਿਲੇ ਨੰਬਰ 'ਤੇ ਰੱਖੋ ਬਟ ਹਿੰਦੀ ਅਤੇ ਪੰਜਾਬੀ ਵਿੱਚ ਕੋਈ
ਬਹੁਤ ਜ਼ਿਆਦਾ ਡਿਫਰੈਂਸ ਨਹੀਂ ਆ, ਲਗਭਗ ਸੇਮ ਹੀ ਆ ਦੋਨੇ, ਹਿੰਦੀ ਅਤੇ ਪੰਜਾਬੀ, ਮਾੜਾ ਮੋਟਾ ਅੱਖਰਾਂ ਦਾ ਜੋ ਹੇਰ ਫੇਰ ਜਾ ਬਸ, ਹੈ ਨਾ, ਅਤੇ ਬਾਕੀ ਨਹੀਂ ਤਾਂ ਸੇਮ ਹੀ ਆ ਲਗਭਗ। ਸੋ ਐਸੀ ਕੋਈ ਬਾਤ ਨਹੀਂ ਹੈ, ਹਮ ਹਿੰਦੀ ਮੇਂ ਵੀ ਬਾਤ ਕਰ ਸਕਤੇ ਹੈ, ਹਮ ਕੋਈ ਐਸੇ ਨਹੀਂ ਹੈ ਕਿ ਹਮ ਸਿਰਫ ਪੰਜਾਬੀ ਬੋਲੇਂਗੇ, ਪੰਜਾਬੀ ਹਮ ਬੋਲੇਂਗੇ ਜ਼ਰੂਰ, ਇਸਕੋ ਹਟਾਏਂਗੇ ਕਭੀ ਨਹੀਂ, ਠੀਕ ਹੈ। ਸੋ ਪੰਜਾਬੀ ਬੋਲਾਂਗੇ ਜ਼ਰੂਰ, ਬਟ ਕਦੇ ਕਦੇ ਹਿੰਦੀ ਮੇਂ ਵੀ ਬਾਤ ਕਰ ਲਿਆ ਕਰੇਂਗੇ। ਸੋ ਇਹ ਸੀ ਗਾਈਜ਼ ਅੱਜ ਦੀ ਵੀਡੀਓ, ਹੋਪ ਸੋ ਤੁਹਾਨੂੰ ਚੰਗੀ ਲੱਗੀ ਹੋਣੀ ਹੈ, ਕਿੱਦਾਂ ਲੱਗੀ ਮੈਨੂੰ ਨੀਚੇ ਕਮੈਂਟ ਕਰਕੇ ਜ਼ਰੂਰ ਦੱਸੋ, ਅਤੇ ਪੰਜਾਬੀ ਰੀਅਲ ਟੀ ਵੀ ਆਪਣਾ ਇੰਸਟਾਗ੍ਰਾਮ ਚੈੱਕ ਕਰਨਾ ਨਾ ਭੁੱਲਿਓ। ਮੈਂ ਮਿਲਦਾ ਤੁਹਾਨੂੰ ਕਿਸੇ ਹੋਰ ਵੀਡੀਓ, ਜਦ ਤੱਕ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਅਤੇ ਚੱਕੀ ਰੱਖੋ, ਇੱਦਾਂ ਹੀ ਕੰਮ। We'll be right back.